اعوذ باللہ من الشیطان الرجیم بسم اللہ الرحمن الرحیم ہزاروں لاکھوں کروڑوں والے شوق پنجاب اور بالعموم علامہ اقبال کی دھرتی سیالکوٹ سے تعلق رکھنے والے لوگ ہیں دوست بڑا مشہور علاقہ مراد پور وہاں سے میں براہ راست صاحب کی خدمت میں حاضر ہوں میرے ساتھ آپ دیکھ رہے ہیں ملک مبشر صاحب اسی طرح ملک قمر آف اسپین اور ملک عمران تو دوستو استاد عاشق حسین کے شاگرد رہے ہیں اور کافی عرصہ سے ان کی شاگردی میں ہیں اس کے ساتھ ساتھ ان کا ایک بچپن کا آپس میں دوست ہے تو انہی کی سرپرستی میں یہ تمام شوق جو ہے وہ کیا جا رہا ہے آری اگر میں بیساکھ کی بات کروں تو ملک صاحب نے اپنی اس چھت سے ہیراگر آپ کو دکھائے یہ پیچھے ان کا بریڈنگ کا سیٹ اپ ہے اور ساتھ ہی یہ اوپر اگر آپ دیکھیں اس چھت سے انہوں نے عالیہ بیساکھ 2024 میں بڑی شاندار اور بڑی چمپئن کارکردگی کا مظاہرہ کیا تو دوستو سیالکوٹ میں بھی باقی شہروں کی طرح مختلف فارمیٹ میں جو ہے وہ ٹورنامنٹ منعقد کروائے گئے تین روزہ ٹورنامنٹوں میں ان کی پہلی پوزیشن تھی جس میں مراد پور کا کپ بھی شامل ہے اسی طرح پانچ ون ڈے ان میں بھی انہوں نے پہلی پوزیشن حاصل کی اور سیالکوٹ کمیٹی کی زیر نگرانی ہونے والے ٹورنامنٹ میں انہوں نے پانچ دن کی ٹوٹل ایوریج 368 گھنٹے 57 منٹ بنا کر پورے سیالکوٹ میں چوتھی پوزیشن پر یہ رہے تو دوستو اب ملک مبشر صاحب ان کا بھی ایک بڑا دیرینہ تعلق رہا ہے استاد عاشق حسین سے آئیے تو ملک برادری سے کچھ باتیں کرتے ہوئے میں انشاءاللہ آپ کو ان کے بریڈر کبوتروں کا بھی شوق کرواؤں گا اس کے بعد ہیرا اوپر جائے گا پھر آپ کو ملک صاحب کا وہ اسکارڈ بھی دکھایا جائے گا جس میں خصوصی طور پہ یہ ایک اپنے کبوتر کا تذکرہ کر رہے تھے کہ اس نے عالیہ بیساکھ میں بڑی شاندار پروازیں دی ہیں مبشر بھائی السلام علیکم وعلیکم السلام بشر بھائی ایک پتہ بیسک اکثر سوال کرنے ہیں کہ بھائی یہ کوئی وراثتی معاملہ ہے یا کوئی گوانڈیاں دے کولوں بور لگی ہے یہ تو تھوڑی جی روشنی پاؤ نا ذرا وراثتی تو نہیں کہہ سکتے ہر جدو میں ہوئی سنبھالی ہے تو میرا انہوں نال تعلق بن گیا کبوتران نال تے کمو بیش 40 سال ہو گئے نے شوق نہ وہ بستا میرا بھتیجا رشتے چ بھائی میرا کزن ہے انہوں نے کبوتر نال رکھے ہیں میں دیکھتا وا ہوں گیا جدو تھوڑے ہوئی سنبھالی ہے تو پھر انہوں نے لگاؤ ہو گیا ਤੇ ਫਿਰ ਆਸਤਾ ਆਸਤਾ ਫਿਰ ਅਸਾਂ ਸ਼ਿਫਟ ਕਰ ਗਏ ਇੱਥੇ ਹਵੇਲੀ 'ਚ ਆ ਗਏ ਹਾਂ ਅਤੇ ਇੱਥੋਂ ਫਿਰ ਸ਼ੌਕ ਸ਼ੁਰੂ ਹੋ ਗਿਆ ਅਤੇ ਫਿਰ ਲਗਾਓ ਵੀ ਵੱਧਦਾ ਗਿਆ ਫਿਰ ਇਹਨਾਂ ਦੀ ਸਮਝ ਵੀ ਆ ਗਈ ਉਡਾਉਣ ਦੀ ਵੀ ਦੇਖਣ ਦੀ ਵੀ ਪਹਿਲੇ ਤਾਂ ਬਚਪਨ 'ਚ ਕੋਈ ਪਤਾ ਨਹੀਂ ਨਾ ਸਿਰਫ ਟਾਈਮ ਪਾਸ ਸੀ ਅਤੇ ਫਿਰ ਇਹਨਾਂ ਨੂੰ ਬਹੁਤ ਅੱਛਾ ਟਾਈਮ ਦਿੱਤਾ ਅਤੇ ਫਿਰ ਚੰਦ ਸਾਲ ਵਿੱਚ ਵਕਫਾ ਵੀ ਹੋਇਆ ਮੈਂ ਬਾਹਰ ਚਲਾ ਗਿਆ ਅਤੇ ਉਸ ਤੋਂ ਬਾਅਦ ਫਿਰ ਤਕਰੀਬਨ 2018 'ਚ ਮੈਂ ਵਾਪਸ ਆਇਆ ਅਤੇ ਫਿਰ زور و شور نال شوق کیتا ہے دل نوں کیتا کردے نے ویسے یا میرا مطلب کوئی بندے چھندے رکھے نے یا بندے اسی چھتاں دے اوتے دو چار چار لوکاں نے بندے رکھے ہوندے نے کوئی لوکاں دی عادت ہوندی ہے خود بڑی محنت کردے نے اسی نا اصل بیسیکلی محلہ ایک علاقہ ایک رشتہ دار اسی آپس وچ سارے یار دوست بنے نے چھوٹے ہوندے بجاد مطابق بھی اسی دوست ہاں میں وڈا ہاں چھوٹے نے دوستانہ ماحول ہے تے سارے رل کے اسی ایتھے شوق کرنے ہاں تو کوئی ضرورت ہوئے تو ایک دوسرے سے مدد کرنے ہاں اسی کوئی گل نہیں
ਸ਼ੌਕ ਦੀ ਹੱਦ ਤੱਕ ਵੈਸੇ ਤਾਂ ਚਲੋ ਸਾਰੇ ਅਸੀਂ ਰਿਸ਼ਤੇਦਾਰ ਨਹੀਂ, ਜਦੋਂ ਸ਼ੌਕ ਹੈ ਫਿਰ ਨਚਾਉਂਦਾ ਬੰਦੇ ਨੂੰ ਠੰਡੀ ਮਸ਼ੀਨ ਚ ਨਹੀਂ ਬਹਿਣ ਦਿੰਦਾ। ਹਾਂਜੀ, ਜਿਹਨੂੰ ਸ਼ੌਕ ਹੈ ਨਾ ਉਹ ਫਿਰ ਆਪਣੇ ਕੱਪੜੇ ਦੇਖਦਾ ਨਾ ਟਾਈਮ ਦੇਖਦਾ ਨਾ ਧੁੱਪ ਨਾ ਛਾਉ, ਉਹ ਕਿਉਂਕਿ ਸ਼ੌਕ ਹੀ ਏਡਾ ਮਜ਼ੇਦਾਰ ਹੈ ਕਿ ਹਰ ਚੀਜ਼ ਨੂੰ ਪਿੱਛੇ ਸੁੱਟ ਦਿੰਦੇ ਨੇ। ਬਾਹਰ ਹੁੰਦੇ ਨੇ ਫਿਰ ਤੁਹਾਨੂੰ ਬੜਾ ਤੰਗ ਕਰਦੇ ਹਾਂ, ਨਹੀਂ ਫਿਰ ਬੈਠੇ ਨੇ ਕਿੱਥੇ ਜੇ ਐਸਲੇ ਅੱਧੜੇ ਚ, ਹਾਂ ਫਿਰ ਫਿਰ ਅਸੀਂ 10 ਲੋਕਾਂ ਤੇ ਇਹਨਾਂ ਕੋ ਛੁੱਪਦੇ ਫਿਰਨੇ ਆ, ਇੱਕ ਹੀ ਗੱਲ ਬਾਰ ਬਾਰ ਪੁੱਛਦੇ ਨੇ ਹਰ ਬੰਦੇ ਕੋਲੋਂ। ਅੱਛਾ, ਹਾਂਜੀ ਤੇ ਬਹੁਤ ਸ਼ੌਕ ਦਿਲੋਂ ਸ਼ੌਕ ਕਰਦੇ ਨੇ ਤੇ ਮਜ਼ਾ ਆਉਂਦਾ ਇਹਨਾਂ ਨਾਲ ਗੱਪ ਸ਼ੱਪ ਕਰਕੇ ਵੀ ਤੇ ਮਾਸ਼ਾਅੱਲਾ ਇਸ ਸਾਲ ਜਿਹੜਾ ਨਾ ਅੱਲਾਹ ਪਾਕ ਨੇ ਸਾਨੂੰ ਬਹੁਤ ਨਵਾਜ਼ਿਆ। ਮਿਹਨਤ ਤਾਂ ਚਲੋ ਇਨਸਾਨ ਹਰ ਵਾਰ ਕਰਦਾ ਪਰ ਅੱਲਾਹ ਦੀ ਰਜ਼ਾ ਨਾਲ ਹੀ ਸਾਰਾ ਹੁੰਦਾ ਤੇ ਐਤਕਾਂ ਅੱਲਾਹ ਪਾਕ ਨੇ ਸਾਨੂੰ ਬਹੁਤ ਇੱਜ਼ਤ ਦਿੱਤੀ ਹੈ, ਜਾਨਵਰ ਵੀ ਇਹ ਹੀ ਸਦਾ ਧੋਂਦੇ ਨੇ ਤੇ ਉਹ ਫਿਰ ਕਮੀਆਂ ਪੇਸ਼ੀਆਂ ਕੋਈ ਜਦੋਂ ਕਿਸਮਤ ਸਾਥ ਨਾ ਦਿੰਦੀ ਹੋਏ ਤਾਂ ਬੰਦਾ ਉਖੜ ਵੀ ਜਾਂਦਾ, ਅਕਲ ਵੀ ਨਹੀਂ ਉੱਥੇ ਸਾਥ ਦਿੰਦੀ ਤੇ ਮਾਸ਼ਾਅੱਲਾ। ਖੈਰ ਮਲਕ ਇਮਰਾਨ ਨੇ ਮਿਹਨਤ ਵੀ ਐਤਕਾਂ ਕੁਛ ਪਹਿਲੇ ਨਾਲ ਜ਼ਿਆਦਾ ਕੀਤੀ ਹੈ ਕਿਉਂਕਿ ਅਸੀਂ ਚੇਤਰ ਦੇ ਵਿੱਚ ਬੱਚਿਆਂ ਦੀਆਂ ਬਾਜ਼ੀਆਂ 'ਚ ਥੋੜ੍ਹਾ ਜਿਹਾ ਅਪਸੈਟ ਹੋ ਗਏ ਹਾਂ, ਸਾਡੇ ਕਬੂਤਰ ਕੋਈ ਨਹੀਂ ਬਹਿ ਸਕੇ ਤਾਂ ਉਹਦੀ ਵਜ੍ਹਾ ਨਾਲ ਸਾਡੇ ਦੋਸਤ ਭਰਾ ਜਿਹੜੇ ਖੈਰ ਖਾਨ ਨੇ ਸਾਡੇ ਉਹ ਫਿਰ ਸਾਡੀ ਕੰਡ ਪਿੱਛੇ ਸਾਡੀ ਤਾਰੀਫਾਂ ਵੀ ਕਰਦੇ ਨੇ ਤੇ ਉਹ ਤਾਰੀਫ ਦਾ ਮਤਲਬ ਤੁਸੀਂ ਸਮਝਦੇ ਹੋ ਜਿਹੜੀ ਕੰਡ ਪਿੱਛੇ ਹੁੰਦੀ ਹੈ ਇਸ ਲਈ। ਲੇਕਿਨ ਸਾਡੇ ਸਾਰੇ ਭਾਈ ਨੇ ਦਿਲ ਨਾਲ ਉਹਨਾਂ ਦੀ ਅਸੀਂ ਕਦਰ ਕਰਦੇ ਹਾਂ ਅਤੇ ਪੈਗਾਮ ਮੇਰਾ ਆਵੇ ਕਿ ਇਹ ਮੁਹੱਬਤ ਵਾਲਾ ਸ਼ੌਕ, ਇਹਨੂੰ ਮੁਹੱਬਤ 'ਚ ਹੀ ਰਹਿਣਾ ਚਾਹੀਦਾ, ਗੇਮ ਨੂੰ ਗੇਮ ਸਮਝ ਕੇ ਕਰੋ, ਦੁਸ਼ਮਣੀ ਨਹੀਂ ਹੋਣੀ ਚਾਹੀਦੀ ਕਿਸੇ ਦੀ ਵੀ, ਮੁਹਾਲਫਤ ਨਹੀਂ ਹੋਣੀ, ਹਾਂ ਗੇਮ ਦੀ ਹੱਦ ਤੱਕ ਨਾ ਜਿੰਨਾ ਵੀ ਕਿਸੇ ਦੀ ਮੁਹਾਲਫਤ ਕਰ ਸਕਦੇ ਹੋ ਜ਼ੋਰ ਲਾਓ ਆਪਣੇ ਹੁਨਰ ਦੇ ਉੱਤੇ ਅਤੇ ਬਾਕੀ ਅੱਲਾਹ ਪਾਕ ਨੇ ਨਵਾਜ਼ਨਾ ਜਿਹਨੂੰ ਨਵਾਜ਼ਨਾ, ਕੋਸ਼ਿਸ਼ ਪੂਰੀ ਕਰੋ। ਦੋਵਾਂ ਪਲੇਅਰਾਂ ਨੂੰ ਜਾਂ 100 ਪਲੇਅਰ ਹੈ ਉਹਨੂੰ ਹੱਕ ਹਾਸਲ ਹੈ ਕਿ ਉਹ ਜਿੱਤ ਲਈ ਤਮੀਜ਼ ਦੇ ਦਾਇਰੇ 'ਚ ਰਹਿ ਕੇ ਜੋ ਮਰਜ਼ੀ ਉਹ ਕਰ ਸਕਦਾ। ਬੜੀ ਮਿਹਰਬਾਨੀ ਇਸ ਤਰ੍ਹਾਂ ਦੋਸਤੋ, ਮੇਰੀ ਬਾਈ ਤਰਫ ਆਪ ਦੇਖ ਰਹੇ ਹੈ ਮਲਕ ਕਮਰ ਕਾਉ ਮਹਿਰ ਕਮਰ ਕਾਉ, ਮੇਰਾ ਖਿਆਲ ਹੈ ਦੋਨੋਂ ਬਾਤੇ ਜੋ ਹੈ ਵੋ ਸਹੀ ਹੈ। ਸਪੇਨ ਮੇਂ ਮੁਕੀਮ ਹੈ ਤੋ ਯੇ ਵੀ ਆਜ ਕਲ ਆਏ ਹੋਏ ਹੈ, ਉਸ ਦਿਨ ਕਿ ਮੇਰੇ ਸਾਥ ਟੈਲੀਫੋਨ ਪੇ ਬਾਤ ਵੀ ਹੋਈ ਤੋ ਕਹਿਣ ਲੱਗੇ ਲਾਲਾ ਜੀ ਆਪਨੇ ਕਬ ਆਨਾ ਹੈ, ਤੋ ਮੈਨੇ ਇਹਨੇ ਕਹਾ ਥਾ ਕਿ ਗਰਬਨ 10 ਮਈ ਕਾ ਮੇਰਾ ਪ੍ਰੋਗਰਾਮ ਥਾ ਤੋ ਪ੍ਰੋਗਰਾਮ ਥੋੜ੍ਹਾ ਸਾ ਚੇਂਜ ਹੁਆ ਤੋ ਅਲਹਮਦੁਲਿਲਾ ਮੈਨੇ ਆਪਣਾ ਵਾਅਦਾ ਪੂਰਾ ਕੀਆ ਔਰ ਅੱਜ ਮੈਂ ਆਪਣੇ ਵਾਅਦੇ ਕੇ ਮੁਤਾਬਕ ਉਨਕੇ ਡੇਰੇ ਪੇ ਉਨਕੀ ਛੱਤ ਪੇ ਮੌਜੂਦ ਹੂੰ। ਕਮਰ ਬਾਈ ਕੀ ਹਾਲ ਨੇ? ਅੱਲਾ ਸ਼ੁਕਰ ਲਾਲਾ ਜੀ। ਕਮਰ ਬਾਈ ਕੈਸਾ ਲੱਗਦਾ ਹੈ ਬਾਹਰ ਯਾਰ, ਲਾਲਾ ਜੀ ਨੂੰ ਜਿਸਤੇ ਦੇਖਦੇ ਹੋ ਅੱਗੇ ਪਿੱਛੇ? ਬੜਾ ਅੱਛਾ ਲੱਗਦਾ, ਤੁਹਾਨੂੰ ਕਾਲ ਸ਼ਾਲ ਕਰੀ ਦੀ ਹੈ, ਲਾਇਕ ਸ਼ੱਕ ਮਾਰੀ ਦੇ ਨੇ। ਅੱਛਾ, ਫਿਰ ਆਨਲਾਈਨ ਤੁਸੀਂ ਆਉਂਦੇ ਹੋ, ਤੁਸੀਂ ਲਾਈਵ ਆਉਂਦੇ ਹੋ? ਕਿੰਨੇ ਅਰਸੇ ਤੋਂ ਬਾਅਦ ਸੀ ਸੋਸ਼ਲ ਮੀਡੀਆ ਨਾਲ ਵਾਸਤਾ ਹੋ ਰਿਹਾ? ਮੈਂ ਤਕਰੀਬਨ ਤੁਹਾਨੂੰ ਵੇਹਨਾ ਪਿਆ 10-12 ਸਾਲ ਤੋਂ। 10-12 ਸਾਲ ਤੋਂ? ਹਾਂਜੀ। ਕੀ ਮਹਿਸੂਸ ਕਰਦੇ ਹੋ ਯਾਰ? ਸ਼ੌਕ ਅੱਛਾ ਕਰਾਉਂਦੇ ਹੋ, ਅੱਛਾ ਪੈਗਾਮ ਦਿੰਦੇ ਹੋ ਬਈ, ਇਹਨੂੰ ਪਿਆਰ ਮੁਹੱਬਤ ਦੇ ਸ਼ੌਕ ਦਿਓ, ਰਿਸ਼ਤੇਦਾਰੇ 'ਚ ਰਹਿਣਾ ਕਿ ਸ਼ੌਕ ਕਰਨਾ ਚਾਹੀਦਾ। ਤੋ ਆਈਏ ਦੋਸਤੋ, ਬਲਕਿ ਇਮਰਾਨ ਸਾਹਿਬ ਵੀ ਯਹਾਂ ਬੈਠੇ ਹੋਏ ਹੈ, ਬਾਤਾਂ ਤੋਂ ਬਹੁਤ ਸਾਰੀਆਂ ਤੋ ਮੈਂ ਚਾਹੂੰਗਾ ਆਪ ਦੋਸਤੋ ਕੋ ਸ਼ਹਿਰ ਸਿਆਲਕੋਟ ਮੈਂ ਅਗਰ ਨਾ ਆਊਂ ਔਰ ਆਪਕੋ ਸਿਆਲਕੋਟ ਕੇ ਕਬੂਤਰੋਂ ਕਾ ਸ਼ੌਕ ਨਾ ਕਰਵਾਇਆ ਜਾਏ ਤੋ ਮੈਂ ਸਮਝਦਾ ਹੂੰ ਇਹ ਜ਼ਿਆਦਤੀ ਹੋਗੀ। ਕਮਰ ਬਾਈ ਕੁਛ ਕਹਿਣਾ? ਜੀ ਜੀ, ਸਾਡਾ ਇੱਕ ਭਾਈ ਹੈ ਚੋਰੀ ਮੋਸਨ, ਹਾਲੇ ਮੁਕੀਮ ਇਟਲੀ ਹੁੰਦੇ ਨੇ। ਅੱਛਾ, ਉਹਨਾਂ ਦੇ ਕਬੂਤਰ ਨੇ, ਲੱਖੇ ਕਬੂਤਰ, ਬੜੇ ਸ਼ੌਕੀਨ ਹੈਗੇ ਨੇ ਲੱਖਿਆਂ ਕਬੂਤਰਾਂ ਦੇ। ਅੱਛਾ ਅੱਛਾ, ਲੱਖਿਆਂ ਦਾ ਬੜਾ ਪਿਆਰ ਇਹਨਾਂ ਦਾ। ਬਾਕੀ ਤੁਹਾਡੇ ਕੋਲ ਇੱਥੇ ਸਿਆਲਕੋਟੀ ਬਰੀਡਾਂ ਵੀ ਹੈ ਨੇ? ਸਾਰਾ ਕੁਝ ਹੀ ਹੈ ਸਾਡੇ ਕੋਲ। ਲਓ ਜੀ ਇਮਰਾਨ ਬਾਈ, ਮੈਂ ਚਾਹਾਂਗਾ ਮੋਸਟਲੀ ਜਿਹੜਾ ਨਾ ਤੁਸੀਂ ਉਹਨਾਂ ਦੇ ਕਬੂਤਰ ਲਾਖੇ ਵੀ ਇੱਕ ਦੋ ਦਿਖਾਇਓ, ਮਗਰ ਸਿਆਲਕੋਟ ਵਾਲੇ ਜਿਹੜੇ ਕਬੂਤਰ ਨੇ ਨਾ ਉਹ ਲੋਕ ਜ਼ਿਆਦਾ ਦੇਖਣਾ ਚਾਹੁੰਦੇ ਨੇ। ਇਹ ਮਿਹਰਬਾਨੀ ਕਰੋ ਉੱਤੇ ਜਾਓ ਅਤੇ ਉਹਨਾਂ ਕਬੂਤਰਾਂ ਦਾ ਸ਼ੌਕ ਕਰਵਾਓ, ਚੱਲ ਹੀ ਰਹਿ ਜਾ। ਪਿੰਨ ਕੱਢ ਲੈ।
ਬ੍ਰੇਕ ਕਿਉਂ ਕਰਦਾ ਯਾਰ? ਆਓ ਜੀ, ਮੈਂ ਰਮਰਾਨ ਸਾਹਿਬ ਦੇ ਬਰੀਡਰ ਕਬੂਤਰਾਂ ਨੂੰ ਤੁਹਾਨੂੰ ਸ਼ੋਅ ਕਰਾ ਰਿਹਾ ਜੀ ਸਿਆਲਕੋਟ। ਹਾਂ ਜੀ, ਲੱਖ ਕਬੂਤਰ ਨੇ ਜੀ। ਸਾਹਮਣੇ ਛਾਤੀ ਸਾਹਮਣੇ ਕਰੋ ਜੀ। ਆ ਜੀ ਚੈਂਪੀਅਨ ਕਬੂਤਰ ਹੈ ਜੀ ਇਹਨਾਂ ਦਾ। ਕੱਢੋ ਥੋੜ੍ਹੇ ਜਿਹੇ ਬਾਹਰ, ਥੋੜ੍ਹੇ ਜਿਹੇ ਵਿੱਚ। ਹਾਂ ਜੀ, ਮਲਕ ਇਮਰਾਨ ਸਾਹਿਬ ਹੋਰਾਂ ਦੇ ਲੱਖ ਕਬੂਤਰਾਂ ਨੂੰ ਤੁਹਾਨੂੰ ਸ਼ੋਅ ਕਰਾ ਰਹੇ ਹਾਂ ਜੀ। ਬਸ ਕਰੋ, ਇੱਕ ਹੋਰ ਕੱਢ ਕੇ ਬਸ ਕਰੋ, ਫਿਰ ਜ਼ਿਆਦਾ ਹੋ ਜਾਂਦਾ, ਫਿਰ ਕੁਲਮੇ ਚਾਹ ਜਿਹਾ ਵੱਜ ਜਾਂਦਾ। ਮਲਕ ਇਮਰਾਨ ਸਾਹਿਬ ਹੋਰਾਂ ਦੇ ਲੱਖ ਕਬੂਤਰਾਂ ਨੂੰ ਤੁਹਾਨੂੰ ਸ਼ੋਅ ਕਰਾ ਰਹੇ ਹਾਂ ਜੀ। ਲੱਖ ਹੀ ਬਰੀਡ ਉਹਨਾਂ ਦੇ ਘਰ ਦੀ ਜੀ। ਮਲਕ ਇਮਰਾਨ ਸਾਹਿਬ ਦੱਸਦੇ ਨੇ ਜੀ, ਇਹਨਾਂ ਦੇ ਕਰਾਸ ਹੀ ਜਿਹੜੇ ਕੱਪਾਂ ਦੇ ਵਿੱਚ ਉੱਡਿਆ ਸਨ, ਬਾਜ਼ੀਆਂ 'ਚ ਉੱਡਿਆ ਸਨ ਜੀ। ਇਹ ਵੀ ਬਰੀਡਰ ਨੇ। ਹਾਂ, ਇਹ ਕਬੂਤਰ ਥੋੜੇ ਕਰੋ ਮਲਕ ਜੀ। ਮੁਰਾਦਪੁਰ ਸਿਆਲਕੋਟ ਤੋਂ ਜੀ ਬਰਾਹ ਰਾਸ ਹੀਰਾ ਬੱਟ ਤੁਹਾਡੀ ਖਿਦਮਤ 'ਚ ਹਾਜ਼ਰ ਹੈ ਜੀ। ਮਲਕ ਇਮਰਾਨ ਸਾਹਿਬ ਹੋਰਾਂ ਦੀ ਛੱਤ ਹੈ ਜੀ, ਇਹ ਉੱਤੋਂ ਕਬੂਤਰ ਹੈ, ਛੱਤ ਉੱਡਦੇ ਨੇ ਜੀ। ਇਹ ਬਰੀਡਰ ਕਬੂਤਰਾਂ ਨੂੰ ਤੁਹਾਨੂੰ ਸ਼ੋਅ ਕਰਾ ਰਹੇ ਸਾਂ ਅੱਗੇ ਜੀ, ਲੱਖ ਕਬੂਤਰਾਂ ਦਾ ਹੈ। ਪਿਜਨ ਸਪੋਰਟਸ ਮੈਗਜ਼ੀਨ ਦਾ ਕੈਮਰਾਮੈਨ ਹੀਰਾ ਬੱਟ ਜੀ, ਸਿਆਲਕੋਟ ਮੁਰਾਦਪੁਰ ਤੋਂ ਜੀ ਬਰਾਹ ਰਾਸ ਤੁਹਾਡੀ ਖਿਦਮਤ 'ਚ ਹਾਜ਼ਰ ਹੈ ਜੀ। ਉਸਤਾਦ ਆਸ਼ਿਕ ਹੁਸੈਨ ਸਾਹਿਬ ਹੋਰਾਂ ਦੇ ਸ਼ਾਗਿਰਦ ਜੀ, ਮਲਕ ਇਮਰਾਨ ਸਾਹਿਬ ਉਹਨਾਂ ਦੇ ਲੰਘਦੇ ਨੇ ਆ।
ਭੈਣ ਟੈਡੀ ਕਬੂਤਰ ਰਵਈ ਵਾਲੇ ਟੈਡੀ ਕਬੂਤਰਾਂ ਤੁਹਾਨੂੰ ਸ਼ੋਅ ਕਰਾ ਰਹੇ ਹਾਂ ਜੀ। ਲੜੀ ਫੱਟੀ ਤਾਂ ਲਾਓ ਨਾ ਕਦੀ ਇੱਥੇ ਸਾਹਮਣੇ ਬਹਾਓ ਜੀ। ਠੀਕ ਹੋ ਗਿਆ। ਦੁਬਈ ਵਾਲੇ ਟੈਡੀ ਕਬੂਤਰਾਂ ਦਾ ਸ਼ੌਕ ਤੁਹਾਨੂੰ ਕਰਾ ਰਹੇ ਹਾਂ ਜੀ। ਮਲਕ ਮਰਾਨ ਸਾਹਿਬ ਫਹਰੇ ਸਿਆਲਕੋਟ ਉਸਤਾਦ ਆਸ਼ਿਕ ਹੁਸੈਨ ਸਾਹਿਬ ਹੋਰਾਂ ਦੇ ਸ਼ਾਗਿਰਦ ਜੀ ਮੁਰਾਦਪੁਰ ਤੋਂ ਜੀ, ਇਹ ਉਹਨਾਂ ਦੀ ਛੱਤ ਹੈ ਜੀ। ਬਰੀਡਰ ਕਬੂਤਰਾਂ ਦਾ ਤੁਹਾਨੂੰ ਉਹਨਾਂ ਦੇ ਸ਼ੌਕ ਕਰਾ ਰਹੇ ਹਾਂ। ਦੁਬਈ ਵਾਲੇ ਟੈਡੀ ਕਬੂਤਰਾਂ ਤੁਹਾਨੂੰ ਸ਼ੌਕ ਕਰਾ ਰਹੇ ਹਾਂ ਜੀ। ਔਰ ਰਿਜ਼ਲਟ ਠੀਕ ਆ ਰਿਹਾ ਜੀ? ਕੋਈ ਬੰਦਾ ਕਮੈਂਟਸ ਕਰੇ ਜੀ, ਰਿਜ਼ਲਟ ਠੀਕ ਆ ਰਿਹਾ? ਆਵਾਜ਼ ਆ ਰਹੀ ਹੈ ਜੀ? ਫਿਰੋਜ਼ਾਬਾਦ ਤੋਂ ਜੀ ਅਦਨਾਨ ਬੱਟ ਆਫਿਸ ਕਰਿਆਨਾ ਸਟੋਰ ਵਾਲੇ ਸਾਨੂੰ ਦੇਖ ਰਹੇ ਨੇ ਜੀ। ਸਾਮਾ ਬੱਟ ਜੀ, ਸਾਮਾ ਟੈਂਟਾਂ ਵਾਲੇ ਜੀ ਸਾਨੂੰ ਫਿਰੋਜ਼ਾਬਾਦ ਤੋਂ ਦੇਖ ਰਹੇ ਨੇ ਜੀ। ਉਸਤਾਦ ਡਾਕਟਰ ਦਿਲਦਾਰ ਬੱਟ ਸਾਹਿਬ, ਉਸਤਾਦ ਅੰਬਰ ਬੱਟ ਸਾਹਿਬ ਜੀ, ਰਾਜਾ ਅਫਤਾਬ ਸਾਨੂੰ ਫਿਰੋਜ਼ਾਬਾਦ ਤੋਂ ਦੇਖ ਰਹੇ ਨੇ ਜੀ। ਜ਼ਹੀਰ ਬਾਸ ਜੀ ਕੀ ਹਾਲ? ਠੀਕ ਹੋ ਜੀ? ਮਲਕ ਵਕਾਸ ਸਾਹਿਬ ਜੀ ਸਪੇਨ ਤੋਂ ਸਾਨੂੰ ਦੇਖ ਰਹੇ ਨੇ ਜੀ, ਮਾਸ਼ਾਅੱਲਾ ਜੀ। ਚੌਧਰੀ ਮੋਹਸਨ ਸਾਹਿਬ ਜੀ ਆਫ ਇਟਲੀ ਜੀ, ਉਹ ਵੀ ਸਾਨੂੰ ਦੇਖ ਰਹੇ ਨੇ ਜੀ। ਇਹ ਜੀ ਇਮਰਾਨ ਸਾਹਿਬ ਹੋਰਾਂ ਦੇ ਚਾਚੇ ਦੇ ਪੁੱਤਰ ਨੇ ਜੀ, ਚੌਧਰੀ ਮੋਹਸਨ ਸਾਹਿਬ ਜੀ ਇਟਲੀ ਵਾਲੇ ਜੀ। ਇਹ ਜੀ ਮਲਕ ਇਮਰਾਨ ਸਾਹਿਬ ਟਰਾਲੀਆਂ ਵਾਲੇ ਜੀ ਮੁਰਾਦਪੁਰ ਤੋਂ ਜੀ, ਇਹ ਉਹਨਾਂ ਦੇ ਕਬੂਤਰਾਂ ਨੂੰ ਤੁਹਾਨੂੰ ਸ਼ੋਅ ਕਰਾ ਰਹੇ ਹਾਂ, ਬਰੀਡਰ ਕਬੂਤਰਾਂ ਦਾ ਜੀ। ਦੁਬਈ ਵਾਲੇ ਟੈਡੀ ਕਬੂਤਰਾਂ ਨੂੰ ਤੁਹਾਨੂੰ ਸ਼ੋਅ ਕਰਾ ਰਹੇ ਹਾਂ। ਜ਼ਿਆਦਾ ਹੋ ਜਾਂਦਾ ਫਿਰ ਵੇਖਿਆ ਜੇ ਸਾਹ ਚੜ ਜਾਂਦਾ ਉਹਨਾਂ ਸਾਹਮਣੇ ਕਰੋ ਜੀ ਸਾਹਮਣੇ ਮਾਦਾ ਜੀ ਟੈਡੀ ਮਾਦਾ ਜੀ ਦੁਬਈ ਵਾਲੀ ਜੀ। ਮਲਕ ਇਮਰਾਨ ਸਾਹਿਬ ਮੁਰਾਦਪੁਰ ਤੋਂ ਜੀ, ਉਹਨਾਂ ਦੇ ਡੇਰੇ ਤੋਂ ਤੁਹਾਨੂੰ ਸ਼ੋਅ ਕਰਾ ਰਹੇ ਹਾਂ ਜੀ, ਬਰੀਡਰ ਕਬੂਤਰਾਂ ਦਾ ਜੀ। ਫਖਰੇ ਸਿਆਲਕੋਟ ਉਸਤਾਦ ਆਸ਼ਿਕ ਹੁਸੈਨ ਸਾਹਿਬ ਹੋਰਾਂ ਦੇ ਸ਼ਾਗਿਰਦ ਜੀ ਮਲਕ ਇਮਰਾਨ ਸਾਹਿਬ ਜੀ ਟਰਾਲੀਆਂ ਵਾਲੇ ਜੀ।
ਵਧੀਆ ਅਖਬਾਰ ਕਰਨਾ ਦੁਬਈ ਵਾਲੇ ਟੈਡੀ ਕਬੂਤਰਾਂ ਦਾ ਸ਼ੋਅ ਕਰਾ ਰਿਹਾ ਜੀ, ਬਰੀਡਰ ਕਬੂਤਰ ਨੇ ਜੀ, ਮਲਕ ਸਾਹਿਬ ਹੋਰਾਂ ਦੇ ਜੀ, ਮਲਕ ਇਮਰਾਨ ਸਾਹਿਬ ਟਰਾਲੀਆਂ ਵਾਲੇ ਜੀ, ਮੁਰਾਦਪੁਰ ਤੋਂ ਜੀ, ਅਸਾਦ ਆਸ਼ਿਕ ਹੁਸੈਨ ਸਾਹਿਬ ਹੋਰਾਂ ਦੇ ਸ਼ਾਗਿਰਦ, ਮਾਸ਼ਾਅੱਲਾ ਜੀ, ਕੁੰਦੇ ਦਾ ਸ਼ੌਕ ਕਰੋ ਜੀ, ਦੁਬਈ ਵਾਲੇ ਟੈਡੀ ਕਬੂਤਰਾਂ ਦਾ ਸ਼ੌਕ ਤੁਹਾਨੂੰ ਕਰਾ ਰਹੇ ਹਾਂ ਜੀ, ਬਰੀਡਰ ਕਬੂਤਰ ਨੇ ਜੀ, ਦੂਜਾ ਪੰਦਾ ਦੁਬਈ ਵਾਲੇ ਟੈਡੀ ਕਬੂਤਰਾਂ ਤੁਹਾਨੂੰ ਸ਼ੋਅ ਕਰਾ ਰਹੇ ਹਾਂ ਜੀ, ਮਲਕ ਇਮਰਾਨ ਸਾਹਿਬ ਮੁਰਾਦਪੁਰ ਵਾਲੇ ਜੀ, ਮਲਕ ਇਮਰਾਨ ਟਰਾਲੀਆਂ ਵਾਲੇ ਜੀ, ਆਪਣੇ ਮਲਕ ਇਮਰਾਨ ਆਫ ਮੁਰਾਦਪੁਰ ਸਿਆਲਕੋਟ ਟਰਾਲੀਓ ਵਾਲੇ ਕੇ ਨਾਮ ਸੇ ਇਨੇ ਜ਼ਿਆਦਾ ਇਨਕਾ ਇਨਕੀ ਜਾਨ ਪਹਿਚਾਨ ਜੋ ਹੈ, ਇਨਕਾ ਆਪਣਾ ਬਿਜ਼ਨਸ ਹੈ ਟਰਾਲੀ ਮੇਕਿੰਗ ਕਾ, ਸਾਥ ਸਾਥ ਹੀ ਆਪਣੇ ਸ਼ੌਕ ਕੀ ਅਭਿਆਰੀ ਵੀ ਸਾਥ ਸਾਥ ਕਰ ਰਹੇ ਹੈ, ਮਤਲਬ ਕਮਰ ਸਾਹਿਬ ਸਪੈਸ਼ਲ ਸਪੇਨ ਸੇ ਆਏ ਹੋਏ ਹੈ, ਮਤਲਬ ਮੁਬਸ਼ਰ ਸਾਹਿਬ ਤੁਹਾਡਾ ਕੀ ਉਸਮਾਨ ਭਾਈ, ਇਹ ਤਮਾਮ ਦੋਸਤ ਅਹਿਬਾਬ ਜੋ ਹੈ ਇਹ ਆਪਸ ਮੇਂ ਮਿਲ ਕੇ ਯੇ ਨਹੀਂ ਕਿ ਮਿਹਨਤ ਸੀ ਸਾਰੀ ਇਕੱਠੀ, ਮੁਸ਼ਾਵਰਤ ਮਿਹਨਤ ਕਰਨਾ, ਔਰ ਆਲੀਆ ਵਿਸਾਖ ਮੇਂ ਆਪਣੇ ਦੇਖਾ ਤੀਨ ਰੋਜ਼ਾ ਟੂਰਨਾਮੈਂਟ, ਇਸ ਤਰ੍ਹਾਂ ਵਨ ਡੇ ਟੂਰਨਾਮੈਂਟ, ਸਿਆਲਕੋਟ ਕਮੇਟੀ ਕੀ ਜ਼ਰੇ ਨਿਗਰਾਨੀ ਹੋਣੇ ਵਾਲੇ ਟੂਰਨਾਮੈਂਟੋ ਮੇਂ ਸਤ ਕੀ ਕਾਰਕਰਦਗੀ ਬੜੀ ਸ਼ਾਨਦਾਰ ਰਹੀ ਹੈ, ਤੋ ਆਪ ਦੋਸਤੋਂ ਨੇ ਮੇਰੇ ਸਾਥ ਰਹਿਣਾ ਹੈ, ਅਭੀ ਹਮ ਆਪਕੋ ਇਨਸ਼ਾਅੱਲਾ ਉਨਕਾ ਜੋੜਨੇ ਵਾਲਾ ਸਪਾਟ ਥਾ, ਔਰ ਮੈਂ ਮਲਕ ਸਾਹਿਬ ਸੇ ਗੁਜ਼ਾਰਿਸ਼ ਕਰੂੰਗਾ ਕਿ ਇਨਕੇ ਜੋ ਚੰਦ ਅੱਛੇ ਉੜਨੇ ਵਾਲੇ ਜੋ ਕਬੂਤਰ ਹੈ ਉਨਕਾ ਵੋ ਆਪਕੋ ਸ਼ੌਕ ਕਰਵਾਏਂਗੇ, ਮੈਂ ਐਜ ਏ ਸ਼ੌਕ ਸਿਆਲਕੋਟ ਕਾ, ਔਰ ਬਿਲਖਸੂਸ ਉਸਤਾਦ ਆਸ਼ਿਕ ਹੁਸੈਨ